Dear students, so we are showing here for the lesson what are true elixir. It's written by Dr. D.V. Jindal. Now the pattern of exam has changed as now your paper includes short type and long type answers. So I have prepared the chapter according to the pattern and important sentences that will help you in writing short type and long answers are given below. This lesson is water or true elixir. It's about the importance of water in our lives, and it's important to know that water covers about 75% of our planet. 95% of that water is salty ocean water, and of the 3% fresh water, most is frozen in glaciers and polar ice caps. As a result, only 1% is fit for drinking. And first question from your textbook is, first question, why is only 1% of the water available on our planet fit for drinking? Water ne planet nu kehreya hoya, but 97% ede vicho salty ocean water hai, samundar da pani hai, 3% peen jo fresh water hai, jide vicho bahut zyada glacier vich jammya hoya, te sirf is karke 1% hi peen de fit hai. Why should we preserve the quality of water available to us? And next answer, next to air, water is the foundation of food and life. Hawa to baad paani sade jeevan da aadhar hai. It's our precious resource ate eh sada keemti ya bahumulla soma hai. So we should preserve the quality of water. Is karke sanu pani di quality nu bachana hoyega. And third question, why did civilization generally grow on the banks of big rivers? Answer, water, the divine amrit, is necessary for our survival. Pani jisnu devi amrit kiya janda hai, sade jinda rehne layi zaruri hai. That was why civilization generally grew on the banks of big rivers. Isse karan karke ਸਾਰੀਆਂ ਸੱਭਿਅਤਾ ਦਾ ਜਨਮ ਨਦੀਆਂ ਦੇ ਕਿਨਾਰਿਆਂ 'ਤੇ ਹੋਇਆ. ਫੋਰਥ ਕੁਐਸਚਨ, ਵਟ ਟਾਈਪ ਆਫ ਵਾਟਰ ਸਪਲਾਈ ਐਂਡ ਸੀਵੇਜ ਸਿਸਟਮ ਪ੍ਰਵੇਲ ਡਿਊਰਿੰਗ ਦਾ ਇੰਦੂ ਵੈਲੀ ਸਿਵਲਾਈਜੇਸ਼ਨ ਪੀਰੀਅਡ? ਇੰਦੂ ਘਾਟੀ ਦੀ ਸੱਭਿਅਤਾ ਵੇਲੇ ਕਿਸ ਤਰ੍ਹਾਂ ਦਾ ਸੀਵੇਜ ਸਿਸਟਮ ਸੀ? ਦਾ ਇੰਦੂ ਵੈਲੀ ਸਿਵਲਾਈਜੇਸ਼ਨ ਐਟ ਵਨ ਆਫ ਦਾ ਮੋਸਟ ਸਫਿਸਟੀਕੇਟਡ ਅਰਬਨ ਵਾਟਰ ਸਪਲਾਈ ਐਂਡ ਸੀਵੇਜ ਸਿਸਟਮ ਇਨ ਦਾ ਵਰਲਡ. ਸਭ ਤੋਂ ਜ਼ਿਆਦਾ ਆਧੁਨਿਕ ਤਰੀਕੇ ਦਾ ਉਸਦਾ ਨਿਕਾਸ ਦਾ ਸਿਸਟਮ ਸੀ. ਐਂਡ ਨਾਓ ਦਾ ਫਿਫਥ ਕੁਐਸਚਨ, what role do forests play in the conservation of water? ਜੰਗਲਾਂ ਦਾ ਕੀ ਰੋਲ ਹੈ ਪਾਣੀ ਦੇ ਸੰਰਖਿਆ ਦੇ ਵਿੱਚ? ਟਰੀਜ ਪਲੇ ਏ ਗ੍ਰੇਟ ਰੋਲ ਇਨ ਦਾ ਕੰਜ਼ਰਵੇਸ਼ਨ ਆਫ ਵਾਟਰ. ਇਨ ਦਾ ਫੋਰੈਸਟਿਸ ਵਾਟਰ ਸੀਪਸ ਜੈਂਟਲੀ ਇਨ ਟੂ ਦਾ ਗਰਾਊਂਡ ਐਜ ਵੈਜੀਟੇਸ਼ਨ ਬ੍ਰੇਕਸ ਦਾ ਫਲੋ ਆਫ ਵਾਟਰ. ਜੰਗਲਾਂ ਦੇ ਵਿੱਚ ਪਾਣੀ ਆਸਾਨੀ ਨਾਲ ਗਰਾਊਂਡ ਵਿੱਚ ਰਿਸ ਜਾਂਦਾ ਹੈ ਅਤੇ ਵੈਜੀਟੇਸ਼ਨ ਪਾਣੀ ਦੇ ਫਲੋ ਨੂੰ ਰੋਕਦੀ ਹੈ. ਦਿਸ ਗਰਾਊਂਡ ਵਾਟਰ ਫੀਡਸ ਵੈਲਸ, ਲੇਕਸ ਐਂਡ ਰਿਵਰਸ. ਨਤੀਜਾ ਕੀ ਹੁੰਦਾ ਕਿ ਜ਼ਮੀਨ ਹੇਠਲਾ ਪਾਣੀ ਖੂਹਾਂ, ਝੀਲਾਂ ਅਤੇ ਨਦੀਆਂ ਵਿੱਚ ਚਲਿਆ ਜਾਂਦਾ ਹੈ. ਐਂਡ ਨਾਓ ਦਾ ਸਿਕਸਥ ਕੁਐਸਚਨ, ਵਾਈ ਇਜ਼ ਵਾਟਰ ਕੰਜ਼ਰਵੇਸ਼ਨ ਦਾ ਨੀਡ ਆਫ ਦ ਡੇ? ਪਾਣੀ ਦਾ ਸੰਰਖਿਆ ਜ਼ਰੂਰੀ ਕਿਉਂ ਹੈ? ਪਾਣੀ ਸਾਡਾ ਬਰਬਾਦ ਹੋ ਰਿਹਾ ਔਰ ਉਸਨੂੰ ਬਚਾਉਣਾ ਜ਼ਰੂਰੀ ਕਿਉਂ ਹੈ? ਵਾਟਰ ਕੰਜ਼ਰਵੇਸ਼ਨ is the need of the day because the level of underground water is depleting day by day. Kyunki underground pani da level ghatda ja reha hai and salinity is rising. Ede vich khara pan paida hunda ja reha due to overuse of chemical fertilizer. Jyada assi rasayanik khadan da prayog kar rahe hain, is karke pani da sankhyan zaruri hai. And the seventh question, why did the Punjab agriculture minister admit on the floor of the house? ਕਿ ਪੰਜਾਬ ਦੇ ਇਰੀਗੇਸ਼ਨ ਮਿਨਿਸਟਰ ਨੇ, ਸਿੰਚਾਈ ਮੰਤਰੀ ਜਾਂ ਖੇਤੀਬਾੜੀ ਮੰਤਰੀ ਨੇ ਵਿਧਾਨ ਸਭਾ ਦੇ ਵਿੱਚ ਕੀ ਗੱਲ ਸਵੀਕਾਰ ਕੀਤੀ ਸੀ? ਦਾ ਪੰਜਾਬ ਇਰੀਗੇਸ਼ਨ ਮਿਨਿਸਟਰ ਐਡਮਿਟਿਡ ਔਨ ਦਾ ਫਲੋਰ ਆਫ ਦਾ ਹਾਊਸ ਦੈਟ ਗਰਾਊਂਡ ਵਾਟਰ ਵਾਜ਼ ਕੰਟੀਨਿਊਸਲੀ ਡਿਕਲਾਈਨਿੰਗ ਇਨ 85% ਏਰੀਆ ਆਫ ਦਾ ਸਟੇਟ. ਕਿ 85% ਸਟੇਟ ਦੇ ਹਿੱਸੇ ਵਿੱਚ ਗਰਾਊਂਡ ਵਾਟਰ ਨੀਚੇ ਜਾ ਰਿਹਾ ਸੀ. ਅਫੈਕਟਡ ਡਿਸਟ੍ਰਿਕਟਸ ਆਰ ਸੰਗਰੂਰ ਐਂਡ ਮੋਗਾ. ਸਭ ਤੋਂ ਵੱਧ ਪ੍ਰਭਾਵਿਤ ਜ਼ਿਲ੍ਹੇ ਸੰਗਰੂਰ ਅਤੇ ਮੋਗਾ. ਐਂਡ ਨੈਕਸਟ ਇਸ ਕੁਐਸਚਨ, ਵਟਸ ਦਾ ਰਿਜ਼ਲਟ ਆਫ ਦਾ ਐਕਸੈਸਿਵ ਡਿਕਲਾਈਨ ਇਨ ਵਾਟਰ ਟੇਬਲ ਇਨ ਦਾ ਸਟੇਟ? ਪਾਣੀ ਦੀ ਸਤਾ ਨੀਵੀਂ ਕਿਉਂ ਜਾ ਰਹੀ ਹੈ? ਐਂਡ ਆਨਸਰ, ਐਜ ਅ ਰਿਜ਼ਲਟ ਆਫ ਐਕਸੈਸਿਵ ਡਿਕਲਾਈਨ ਇਨ ਵਾਟਰ ਟੇਬਲ, ਫਾਰਮਰਸ ਆਰ ਫੋਰਸ ਟੂ ਡਿਗ ਡੀਪਰ ਐਂਡ ਯੂਜ਼ ਮੋਰ ਪਾਵਰ ਟੂ ਪੰਪ ਆਊਟ ਵਾਟਰ ਟੂ ਰੀਚ ਦਾ ਵਾਟਰ ਟੇਬਲ. ਡਿਕਲਾਈਨ ਆਉਣ ਦੇ ਨਾਲ ਪਾਣੀ ਦੇ ਲੈਵਲ ਦੇ ਵਿੱਚ ਕਿਸਾਨਾਂ ਨੂੰ ਮਜਬੂਰਨ ਡੂੰਘਾ
खुदाई करनी पै रही है ਅਤੇ ਜ਼ਿਆਦਾ ਨੂੰ ਬਿਜਲੀ ਦੀ ਵਰਤੋਂ ਜਾਂ ਪਾਵਰ ਦੀ ਜ਼ਿਆਦਾ ਵਰਤੋਂ ਕਰਨੀ ਪੈ ਰਹੀ ਪਾਣੀ ਨੂੰ ਪੰਪ ਆਊਟ ਕਰਨ ਲਈ ਦਾ ਵਾਟਰ ਟੇਬਲ ਇਨ ਮੋਗਾ ਐਂਡ ਸੰਗਰੂਰ ਇਜ਼ ਬਿਲੋ 50 ਫੀਟ ਮੋਗਾ ਅਤੇ ਸੰਗਰੂਰ ਦੇ ਵਿੱਚ ਪਾਣੀ ਦਾ ਲੈਵਲ 50 ਫੀਟ ਤੋਂ ਵੀ ਨੀਚੇ ਹੈ ਐਂਡ ਨਾਓ ਦਾ 9th ਕੁਐਸਚਨ ਵਟ ਟੈਕਨੋਲੋਜੀ ਕੈਨ ਬੀ ਯੂਜ ਟੂ ਸੇਵ ਵਾਟਰ ਕਿ ਪਾਣੀ ਨੂੰ ਬਚਾਉਣ ਦੇ ਲਈ ਕਿਹੜੀ ਤਕਨੀਕ ਦੀ ਵਰਤੋਂ ਕੀਤੀ ਜਾ ਸਕਦੀ ਹੈ ਦੇਅਰ ਇਜ਼ ਐਨ ਅਰਜੈਂਟ ਨੀਡ ਟੂ ਸੇਵ ਵਾਟਰ ਪਾਣੀ ਨੂੰ ਬਚਾਉਣ ਦੀ ਬੜੀ ਸਖਤ ਜ਼ਰੂਰਤ ਹੈ ਟੈਕਨੋਲੋਜੀ ਲਾਈਕ ਪਲਾਂਟਿੰਗ ਐਂਡ ਟਰਾਂਸਪਲਾਂਟਿੰਗ ਟਾਈਮ ਆਫ ਕਰੋਪਸ ਅਸੀਂ ਟੈਕਨੋਲੋਜੀ ਕਿਹੜੀ ਵਰਤਾਂਗੇ ਕਿ ਫਸਲਾਂ ਦਾ ਪ੍ਰਤੀਰੋਪਣ ਕਰਕੇ ਉਹਨਾਂ ਦਾ ਸਮਾਂ ਬਦਲ ਕੇ ਇਰੀਗੇਸ਼ਨ ਮੈਥਡ ਨੂੰ ਸਿੰਚਾਈ ਦੇ ਸਾਧਨ ਬਦਲ ਕੇ ਸਪ੍ਰਿੰਕਲਰ ਪਾਣੀ ਦਾ ਛਿੜਕਾਅ ਕਰਨਾ ਡ੍ਰਿਪਿੰਗ ਕਰਨੀ ਫਲੋ ਮਿਨੀ ਟੂ ਕੱਟ ਡੀਪਲੀ ਇਹਨਾਂ ਮੈਥਡਸ ਦੇ ਨਾਲ ਅਸੀਂ ਇਹਦੇ ਵਿੱਚ ਚੇਂਜ ਲਿਆ ਸਕਦੇ ਹਾਂ ਐਂਡ ਦੀਜ਼ ਮੈਥਡਸ ਕੈਨ ਬੀ ਯੂਜ ਟੂ ਸੇਵ ਵਾਟਰ ਅਤੇ ਪਾਣੀ ਨੂੰ ਬਚਾਉਣ ਲਈ ਇਹਨਾਂ ਤਰੀਕਿਆਂ ਨੂੰ ਵਰਤਿਆ ਜਾ ਸਕਦਾ ਹੈ ਐਂਡ ਕੁਐਸਚਨ ਨੰਬਰ 10 ਡੂ ਦਾ ਸ਼ਾਰਟੇਜ ਆਫ ਵਾਟਰ ਹਾਊ ਡੂ ਦਾ ਰੂਰਲ ਕਮਿਊਨਿਟੀਜ਼ ਐਂਡ ਦਾ ਪੂਅਰ ਅਰਬਨ ਕਲਾਸਿਸ ਸਫਰ ਡਿਊ ਟੂ ਦਾ ਸ਼ਾਰਟੇਜ ਆਫ ਵਾਟਰ ਕਿ ਪੇਂਡੂ ਇਲਾਕਿਆਂ ਦੇ ਵਿੱਚ ਅਤੇ ਗਰੀਬ ਸ਼ਹਿਰੀ ਇਲਾਕਿਆਂ ਦੇ ਲੋਕ ਕਿਸ ਤਰ੍ਹਾਂ ਪਾਣੀ ਦੀਆਂ ਉਸ ਦੇ ਨਾਲ ਜੂਝ ਰਹੇ ਹੈ ਇਨ ਵਿਲੇਜ ਐਂਡ ਪੂਅਰ ਅਰਬਨ ਸੈਂਟਰਸ ਮਿਲੀਅਨਸ ਆਫ ਪੀਪਲ ਸਫਰ ਫਰੋਮ ਅ ਲੈਕ ਆਫ ਐਕਸੈਸ ਟੂ ਕਲੀਨ ਸੇਫ ਵਾਟਰ ਇਹਨਾਂ ਲੋਕਾਂ ਦੇ ਕੋਲੋਂ ਸਾਫ਼ ਅਤੇ ਸੁਰੱਖਿਅਤ ਪਾਣੀ ਇਹਨਾਂ ਦੀ ਪਹੁੰਚ ਤੋਂ ਬਾਹਰ ਹੈ ਵਿਮੈਨ ਐਂਡ ਗਰਲਸ ਹੈਵ ਟੂ ਵਾਕ ਮਾਈਲਸ ਟੂ ਗੈਦਰ ਵਾਟਰ ਫਰੋਮ ਸਟਰੀਮਸ ਐਂਡ ਪੌਂਡਸ ਸਟਰੀਮ ਨਦੀਆਂ ਅਤੇ ਪੌਂਡਸ ਤੋਂ ਪਾਣੀ ਲੈਣ ਲਈ ਲੜਕੀਆਂ ਨੂੰ ਬਹੁਤ ਦੂਰ ਜਾਣਾ ਪੈਂਦਾ ਦੀਸ ਪੀਪਲ ਹੈਵ ਟੂ ਡਰਿੰਕ ਪਲਿਊਟਡ ਵਾਟਰ ਅਤੇ ਇਹਨਾਂ ਨੂੰ ਪ੍ਰਦੂਸ਼ਿਤ ਪਾਣੀ ਪੀਣਾ ਪੈਂਦਾ ਹੈ ਸਟੂਡੈਂਟਸ ਆਨਸਰਸ ਆਫ ਆਲ ਸ਼ੋਰਟ ਕੁਐਸਚਨਸ ਹੈਵ ਬੀਨ ਰਿਟਨ ਐਂਡ ਆਲਸੋ ਟਰਾਂਸਲੇਸ਼ਨ ਆਫ ਦੀਜ਼ ਲੈਸਨਸ ਹੈਵ ਬੀਨ ਨਰੇਟਡ ਇਨ ਦਾ ਵੀਡੀਓ ਐਂਡ ਨਾਓ ਅਬਾਊਟ ਦਾ ਲੌਂਗ ਆਨਸਰ ਐਜ ਯੂ ਨੋ ਆਈ ਹੈਵ ਟੋਲਡ ਯੂ ਮੈਨੀ ਟਾਈਮਸ ਦੈਟ ਵਿਦ ਦਾ ਹੈਲਪ ਆਫ ਸ਼ੋਰਟ ਕੁਐਸਚਨ ਯੂ ਕੈਨ ਈਜ਼ਲੀ ਰਾਈਟ ਦਾ ਲੌਂਗ ਕੁਐਸਚਨ ਆਲਸੋ ਐਂਡ ਹੇਅਰ ਆਈ ਹੈਵ ਗਿਵਨ ਦਾ ਨੰਬਰਸ ਆਫ ਦਾ ਕੁਐਸਚਨ ਵਿਚ ਯੂ ਹੈਵ ਟੂ ਕੰਬਾਈਨ ਆਰ ਰਾਈਟਿੰਗ ਆਨਸਰਸ ਟੂ ਦਾ ਕੁਐਸਚਨਸ ਐਂਡ ਦਾ ਕੁਐਸਚਨਸ ਆਰ ਆਲਸੋ ਰਿਟਨ ਹੇਅਰ ਐਂਡ ਨਾਓ ਲੌਂਗ ਕੁਐਸਚਨ ਫਰੋਮ ਯੂਅਰ ਬੁੱਕ ਫਸਟ ਰਾਈਟ ਅ ਨੋਟ ਔਨ ਦਾ ਨੈਸੈਸਿਟੀ ਆਫ ਕੰਜ਼ਰਵਿੰਗ ਵਾਟਰ ਸੈਕਿੰਡ ਔਰ ਥਰਡ ਕੁਐਸਚਨ ਇਹਨਾਂ ਵਿੱਚੋਂ ਕੋਈ ਵੀ ਆ ਜਾਂਦਾ ਕਿ ਪਾਣੀ ਨੂੰ ਕੰਜ਼ਰਵ ਕਰਨ ਦੀ ਕੀ ਜ਼ਰੂਰਤ ਹੈ ਐਂਡ ਹਾਊ ਐਂਡ ਵਾਈ ਇਜ਼ ਗਰਾਊਂਡ ਵਾਟਰ ਲੈਵਲ ਫੋਲਿੰਗ ਗਰਾਊਂਡ ਲੈਵਲ ਕਿਉਂ ਥੱਲੇ ਜਾ ਰਿਹਾ ਪਾਣੀ ਦਾ ਕਈ ਇਲਾਕਿਆਂ ਦੇ ਵਿੱਚ ਪੰਜਾਬ ਦੇ ਵਿੱਚ ਸ਼ੋਰਟ ਕੁਐਸਚਨ ਦੇ ਵਿੱਚ ਪਹਿਲਾਂ ਹੀ ਇਹਨਾਂ ਦੇ ਆਨਸਰਸ ਕਰ ਚੁੱਕੇ ਹਾਂ ਔਰ ਉਹਦੇ ਲਈ ਤੁਸੀਂ ਪਿੱਛੇ ਦਿੱਤੇ ਗਏ ਸ਼ੋਰਟ ਕੁਐਸਚਨ ਜਿਹੜੇ ਆ ਜਿਹੜੇ ਪਹਿਲਾਂ ਵੀਡੀਓ ਦੇ ਵਿੱਚ ਦੱਸੇ ਗਏ ਆ 5th, 6th, 7th, and 8th ਇਨ ਫਸਟ ਕੁਐਸਚਨ ਹਾਊ ਇਜ਼ ਵਾਟਰ ਸੋਰਸ ਔਫ ਬਿਊਟੀ ਐਂਡ ਜੋਏ ਐਕਸਪਲੇਨ ਕਿ ਪਾਣੀ ਸੁੰਦਰਤਾ ਦਾ ਅਤੇ ਖੁਸ਼ੀ ਦਾ ਕਿਵੇਂ ਸੋਮ ਹੈ ਇਸ ਨੂੰ ਐਕਸਪਲੇਨ ਕਰੋ ਜਾਂ ਪੈਰਾਗ੍ਰਾਫ ਅਸੀਂ ਲਿਖਣਾ ਵਾਟਰ ਆਰ ਟ੍ਰੂ ਅਲਿਗਜ਼ਾ ਕਿ ਪਾਣੀ ਜਿਹੜਾ ਅੰਮ੍ਰਿਤ ਹੈ ਨੈਕਟਰ ਹੈ ਪਾਣੀ ਆ ਗ੍ਰੇਟ ਰਾਈਟ ਰੋਡ ਵਾਟਰ ਇਨ ਆ ਲੈਂਡਸਕੇਪ ਮੇ ਬੀ ਕੰਪੇਅਰ ਟੂ ਦਾ ਆਈਜ਼ ਇਨ ਆ ਹਿਊਮਨ ਫੇਸ ਕਿ ਪਾਣੀ ਨੂੰ ਕੁਦਰਤੀ ਦ੍ਰਿਸ਼ ਦੇ ਵਿੱਚ ਮਾਨਵੀ ਚਿਹਰੇ ਉੱਪਰ ਅੱਖਾਂ ਦੀ ਨਾਲ ਤੁਲਨਾ ਦਿੱਤੀ ਜਾ ਸਕਦੀ ਇਟ ਰਿਫਲੈਕਟਸ ਦਾ ਮੂਡ ਆਫ ਦਾ ਔਰ ਇਹ ਕੀ ਆ ਉਸ ਸਮੇਂ ਦੇ ਮੂਡ ਦੇ ਬਾਰੇ ਦੱਸਦਾ ਹੈ ਬੀਇੰਗ ਬ੍ਰਾਈਟ ਐਂਡ ਗੇ ਇਹ ਸ਼ਾਨਦਾਰ ਅਤੇ ਚਮਕੀਲਾ ਹੁੰਦਾ ਵੈਨ ਦਾ ਸਨ ਸ਼ਾਈਨਸ ਕਿਸ ਸਮੇਂ ਜਦੋਂ ਸੂਰਜ ਚਮਕਦਾ ਟਰਨਿੰਗ ਟੂ ਡਾਰਕ ਐਂਡ ਗਲੂਮੀ ਪਰ ਉਦਾਸ ਹੋ ਜਾਂਦਾ ਅੰਧੇਰਾ ਹੋ ਜਾਂਦਾ ਜਾਂ ਆਕਾਸ਼ ਦੇ ਉੱਪਰ ਬੱਦਲ ਛਾ ਜਾਂਦੇ ਇਸੇ ਤਰ੍ਹਾਂ ਹੀ ਪਾਣੀ ਸਾਡੇ ਲਈ ਜ਼ਰੂਰੀ ਹੈ ਜੇ ਅਸੀਂ ਇਸ ਨੂੰ ਸਾਫ਼ ਰੱਖਾਂਗੇ ਤਾਂ ਇਹ ਸਾਡੀ ਲਾਈਫ ਦੇ ਵਿੱਚ ਬਿਊਟੀ ਦਿੰਦਾ ਐਂਡ ਆਫਟਰ ਦਿਸ ਟੂ ਰਾਈਟ ਸ਼ੋਰਟ ਆਨਸਰ ਫਰੋਮ 1 to 4 ਹੈਵ ਟੂ ਬੀ ਇਨਕਲੂਡਡ ਫਾਰ ਰਾਈਟਿੰਗ ਦਾ ਆਨਸਰ ਟੂ ਦੀਜ ਬੋਥ ਲੌਂਗ ਕੁਐਸਚਨਸ ਇਹਨਾਂ ਦੇ ਆਨਸਰ ਦੇਣ ਲਈ ਤੁਸੀਂ ਫਸਟ ਸੈਕਿੰਡ ਥਰਡ ਐਂਡ ਫੋਰਥ ਸ਼ੋਰਟ ਕੁਐਸਚਨ ਦੇ ਆਨਸਰ ਹੀ ਇਹਦੇ ਵਿੱਚ ਦੇ ਦੇਣੇ ਹੈ ਐਂਡ ਨਾਓ ਨੈਕਸਟ ਕੁਐਸਚਨ ਨੰਬਰ 4 ਹਾਊ ਡਸ ਕਰੋਪਿੰਗ ਪੈਟਰਨ ਅਫੈਕਟ ਦਾ ਵਾਟਰ ਟੇਬਲ ਫਸਲੀ ਚੱਕਰ ਕਿਸ ਤਰ੍ਹਾਂ ਪਾਣੀ ਦੇ ਟੇਬਲ ਨੂੰ ਪ੍ਰਭਾਵਿਤ ਕਰਦਾ ਦਾ ਕਰੋਪਿੰਗ ਪੈਟਰਨ ਹੈਜ਼ ਅਫੈਕਟਡ ਦਾ ਵਾਟਰ ਲੈਵਲ ਫਸਲੀ ਚੱਕਰ ਨੇ ਪਾਣੀ ਦੇ ਲੈਵਲ ਨੂੰ ਪ੍ਰਭਾਵਿਤ ਕੀਤਾ ਇਨ ਪੰਜਾਬ ਰਾਈਸ ਐਂਡ ਵੀਟ ਆਰ ਦਾ ਮੇਜਰ ਕਰੋਪਸ ਕਣਕ ਅਤੇ ਚਾਵਲ ਮੇਜਰ ਸਾਡੀਆਂ ਫਸਲਾਂ ਹਨ ਬਟ 1 kg ਆਫ ਰਾਈਸ ਕੰਜ਼ਿਊਮ 35 to 4,000 liters ਆਫ ਵਾਟਰ 1 kg ਚਾਵਲ ਦੇ ਲਈ 3500 ਤੋਂ ਲੈ ਕੇ 4,000 liter ਪਾਣੀ ਚਾਹੀਦਾ ਟਿਊਬਵੈਲਸ ਆਰ ਯੂਜ਼ਡ ਫੋਰ ਇਰੀਗੇਸ਼ਨ ਇਰੀਗੇਸ਼ਨ ਦੇ ਲਈ ਟਿਊਬਸ ਦੀ ਵਰਤੋਂ ਕੀਤੀ ਜਾਏਗੀ ਇਸ ਦਾ ਨੀਡ ਆਫ ਆਰ ਟੂ ਚੇਂਜ ਟ੍ਰਡੀਸ਼ਨਲ ਕਰੋਪਿੰਗ ਪੈਟਰਨ ਇਸ ਕਰਕੇ ਸਮੇਂ ਦੀ ਜ਼ਰੂਰਤ ਹੈ ਕਿ ਕਰੋਪਿੰਗ ਪੈਟਰਨ ਨੂੰ ਫਸਲੀ ਚੱਕਰ ਨੂੰ ਬਦਲਿਆ ਜਾਵੇ ਆਫਟਰ ਦਿਸ ਪੈਸੇਜ ਯੂ ਹੈਵ ਟੂ ਰਾਈਟ 9th ਆਨਸਰ ਟੂ ਕੰਪਲੀਟ ਦਾ ਆਨਸਰ ਆਫ ਦਿਸ ਲੌਂਗ ਕੁਐਸਚਨ ਸਟੂਡੈਂਟ ਜੋ ਬਹੁਤ ਹੀ ਸਰਲ ਤਰੀਕੇ ਨਾਲ ਤੁਹਾਨੂੰ ਆਨਸਰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਜਿਸ ਤਰ੍ਹਾਂ ਕਿ ਤੁਹਾਨੂੰ ਕਲਾਸ ਵਿੱਚ ਵੀ ਸਮਝਾਇਆ ਜਾਂਦਾ ਕਿ ਸ਼ੋਰਟ ਕੁਐਸਚਨ ਦੀ ਹੈਲਪ ਨਾਲ ਤੁਸੀਂ ਲੌਂਗ ਕੁਐਸਚਨ ਲਿਖ ਲਓਗੇ ਆਪਣੀ ਨੋਟਬੁੱਕ 'ਤੇ ਲਿਖ ਲੈਣੇ ਹੈ ਤਾਂ ਜੋ ਤੁਹਾਨੂੰ
ਚੈਪਟਰ ਸਮਝਣ ਦੇ ਵਿੱਚ ਆਸਾਨੀ ਹੋ ਐਂਡ ਮੋਰ ਓਵਰ ਇੰਪੋਰਟੈਂਟ ਆਨਸਰਸ ਹੈ ਇਹ ਬੁੱਕ ਦੀ ਵਰਡਿੰਗ ਦੇ ਵਿੱਚੋਂ ਹੀ ਲਿਖੇ ਗਏ ਹੈ ਤਾਂ ਕਿ ਤੁਹਾਨੂੰ ਡਿਫੀਕਲਟ ਵਰਡਸ ਦੇ ਮੀਨਿੰਗ ਵੀ ਸਮਝ ਆ ਜਾਣ ਐਂਡ ਨਾਓ ਵੀ ਹੈਵ ਟੂ ਮੈਚ ਦਾ ਵਰਡਸ ਅੰਡਰ ਏ ਵਿਦ ਦੀਅਰ ਮੀਨਿੰਗਸ ਅੰਡਰ ਬੀ ਪਲੈਂਟੀਫੁਲ ਸਫੀਸ਼ੀਐਂਟਲੀ ਲਾਰਜ ਇਨ ਕੁਆਂਟਿਟੀ ਡਰੋਟ ਸਮਾਲ ਅਮਾਊਂਟ ਬਹੁਤ ਘੱਟ ਜਾਂ ਸੋਕਾ ਇਨਸਾਈਟ ਅੰਡਰਸਟੈਂਡਿੰਗ ਸਮਝ ਓਕੈਂਟਡ ਵਿਦ ਜਾਣੂ ਹੋਣਾ ਫੈਮਿਲੀਅਰ ਵਿਦ ਗਲੂਮੀ ਸੈਡ ਸਰਪੈਂਟਾਈਨ ਵੱਲ ਖਾਂਦੀ ਹੋਈ ਟਵਿਸਟਿੰਗ ਐਂਡ ਟਰਨਿੰਗ ਅਲਾਰਮਿੰਗ ਚੌਕਸ ਕਰਨ ਵਾਲਾ ਥਰੈਟਨਿੰਗ ਔਰ ਡੇਂਜਰਸ ਐਂਡ ਡਿਕਲਾਈਨ ਮੀਨਿੰਗ ਘਟਨਾ ਫਾਲ ਡਾਊਨ ਔਰ ਡੀਕਰੀਜ ਐਕਸੈਸ ਮੀਨਿੰਗ ਰੀਚ ਪਹੁੰਚਣਾ ਯੂਜ਼ ਆ ਪ੍ਰੀਫਿਕਸ ਟੂ ਫੋਰਮ ਦਾ ਇੰਟੋਨਿਮਸ ਔਫ ਦਾ ਫੋਲੋਇੰਗ ਜੋ ਸ਼ਬਦ ਸ਼ੁਰੂ ਵਿੱਚ ਲੱਗਦੇ ਆ ਉਹਨਾਂ ਨੂੰ ਪ੍ਰੀਫਿਕਸ ਕਿਹਾ ਜਾਂਦਾ ਔਰ ਇਸ ਨੂੰ ਯਾਦ ਰੱਖਣਾ ਆਮ ਤੌਰ 'ਤੇ ਇਨ ਔਰ ਅਨ ਲਗਾ ਕੇ ਤੁਸੀਂ ਇਹਨਾਂ ਨੂੰ ਲਿਖ ਸਕਦੇ ਹੋ ਡਿਸਿਪਲਿਨ ਇਨਡਿਸਿਪਲਿਨ ਡਿਪੈਂਡੈਂਸ ਇਨਡਿਪੈਂਡੈਂਸ ਡਿਵੈਲਪਡ ਅਨਡਿਵੈਲਪਡ ਸਿਕਿਓਰ ਇਨਸਿਕਿਓਰ ਐਂਡ ਡਾਇਰੈਕਟਲੀ ਇਨਡਾਇਰੈਕਟਲੀ ਨਾਓ ਫਿਲ ਇਨ ਦਾ ਬਲੈਂਕਸ ਵਿਦ ਅ ਸੂਟੇਬਲ ਮਾਡਲ ਦ ਟੀਚਰ ਸੈਡ ਦੈਟ ਹੀ ਵੁੱਡ ਬੀ ਪਨਿਸ਼ ਫੋਰ ਹਿਸ ਮਿਸਟੇਕ ਐਂਡ ਯੂ ਮਸਟ ਇੰਪੋਜ ਡਿਸਿਪਲਿਨ ਔਨ ਯੂਅਰ ਸੈਲਫ ਫਸਟ ਸਮ ਆਫ ਅਸ ਵਰਿੰਗ ਅਬਾਊਟ ਵੈਦਰ ਦਾ ਸਟੋਕ ਮਾਰਕੀਟ ਵਿਲ ਕਰੈਸ਼ ਯੂ ਨੀਡ ਬੀ ਕੇਅਰਫੁਲ ਵਾਈਲ ਡਰਾਈਵਿੰਗ ਵੀ must preserve our forest discuss all the chapter with questions and exercise work hard and be successful and next lesson in the next video nice times to all